हाँ जी सत श्रीकाल जी, वेलकम बैक टू आर चैनल। ये अपनी पहली काइंड ऑफ पॉडकास्ट आ, तो ये आप गल करा कोर्स रजिस्ट्रेशन की। मैंने एक भैन ने पूछा सीगा पहली वीडियो भी कोर्स रजिस्ट्रेशन से वीडियो बनाओ, सो अज आप वीडियो लैके आए हैं। हूँ जिमें मेरा यह फोर्थ समैसटर आ, हर्ष का यह थर्ड समैसटर आ, तो इसलिए कुछ असी जिमें टिप्स जीयां ने जो असी फॉलो करते हैं तो किमें असी कोर्स रजिस्टर करते हैं वो थोड़े शेयर करा। सो बेसिकली ये सारिया टिप्स हेल्प करनगियां ता कि सूँ कोई प्रॉब्लम ना आए। सब तो जरूरी यही होंगे भी आप कोर्स किमें सिलेक्ट कर रहे हैं तो आप पहला किमें प्रिपेयर हाँ। जे आप प्री प्रिपेयर होवे तो ही आप अगे जाके अपने कोर्स आप रजिस्टर कर सकेंगे, क्योंकि एंड मौके पर कुछ भी नहीं पता होंगे भी आपको किस मिलने हैं किड़े नहीं मिलने, बिकॉज कई कोर्स अपन वेटलिस्ट जाके भी नहीं मिलते। सो फिर कई बार स्टूडेंट न की प्रॉब्लम आती है भी वो फुल टाइम स्टूडेंट ही नहीं रहा, एक या दो कोर्स ही रजिस्टर हो पाते हैं। तो एंड ते कुछ खास टिप्स ने उन्होंने जिन्हें को मेजर है जनरल स्टडीज़, तो उन्होंने भी कुछ टिप्स दसांगे भी तुम किमें कोर्सेज पहला तो पहला तो किमें ईजी कोर्सेज सिलेक्ट कर सकते हो, क्योंकि अपन कोई रिक्वायरमेंट नहीं हैगी है ना भी कोई मर्जी कोर्स लो, तो वो कोर्स किहड़े होण सौखे होण ते वो टिप्स शेयर करांगे। तो आप है के पी यू दी साइट ते, तो इत्थे आप जावांगे रजिस्टर फॉर क्लासिस, तो जदों रजिस्ट्रेशन खुलती नहीं होंगी उदों आप प्लैन अहैड कर सकते होंगे। सो बेसिकली प्लैन हैड की है भी आप दे जिमें स्प्रिंग हो गया है ना, हूँ जिमें स्प्रिंग चल रहा समैसटर तो आप स्प्रिंग समैसटर की आप पहले ही प्री प्लैन आप सारे जिहड़े भी अपन कोर्सेज वधिया लगते हैं ज अपने रैलेटिव ने वो आप पहले ही आप वेटलिस्ट पा के रख सकते हैं ताकि जो रजिस्ट्रेशन अपनी डेट आए अपने सिर्फ एक क्लिक से अपने सारे कोर्स रजिस्टर या वेटलिस्ट चले जाते हैं। तो जे आप अपनी रजिस्ट्रेशन की डेट देखनी है तो प्रिपेयर फॉर रजिस्ट्रेशन जाओ, इतने आपका इनटेक सिलेक्ट करो तो इतने थोड़ा पता चल सकता भी थोड़ी रजिस्ट्रेशन डेट कि है। हूँ जिमें कि मेरी डेट सी इतने 23 नवंबर की, तो 23 नवंबर 12 बजे दोपहर के मैं पता सगा भी मैं रजिस्टर करना। ये हूँ जी रजिस्ट्रेशन होंगी आ डेट मिलती है ये थोड़ी जी पी ए के हिसाब नाल करते हैं, जिमें हूँ जिंद जिनी वो जी पी ए होगी तो जिद को जिन्हें ज़्यादा क्रेडिट होनू प्रेफरेंस मिलेगी। तो यह चीज़ हूँ जिम्मे पहले तो दूजे समैसटर वाले बच्चे हो तो थोड़ा बहुत सब तो पहला डेट मिलेगी, मैं लगता 14 तरीक न मिल जाती है ना, जिमें कि हूँ मैं 23 तरीक की मिली आ, पर फिर भी कई बच्चों तो मतलब 4-5 दिन फिर भी पहला मेरे कई फ्रेंड उन्होंने जी पी ए थोड़ी जिम्मे घट आ तो फिर उन्होंने लेट मिली है। तो यह फिर अपना ही नुकसान आ, क्योंकि कोर्सेज जिन्हों पहला मिल गए उन्होंने बुक कर लेने, दूजे लिए कुछ बचना नहीं तो उन्होंने कोई ऑप्शन नहीं रहनी। सो ये आप सिंपल टर्म्स कह सकते हैं एक सिंपल रूल आ भी फस्ट कम फस्ट सर्व। हाँ जी, सो हूँ आप आ गए रजिस्टर फॉर क्लासिस, अपना स्प्रिंग इतों आप सारिया क्लासा रजिस्टर कर सकते हैं। हम देख सकते हैं मेरिया 4 क्लासा रजिस्टर ने इस टाइम पर, फॉर एग्जाम्पल जिमें हम अपने को डिजिटल फोटोग्राफी का कोर्स आ, तो फिलहाल तो ये सारिया सीटा बुक हुई हैं कोई वेटलिस्ट नहीं। बाकी इतने की होंगे हूँ जे तुम फाइन आर्ट्स के मेजर हो तो फॉर एग्जाम्पल लैट से इतने 10 सीटा इनरोल हो गई 5 अवेलेबल आ, फिर भी ये की करेंगे जिहड़े हुण इत्थे 6-7 बच्चे होंगे इन्हां नूं वेटलिस्ट पा देंगे, क्योंकि ये प्रेफरेंस उन्हां नूं दिंदे आ जिन्हां दा मेजर फाइन आर्ट्स आ। हुण जिवें साडा मेजर जनरल स्टडीज़ आ जां किसे होर दा मेजर जिवें जर्नलिज़म आ जां कुछ भी आ है ना, तां उन्हां नूं इत्थे पहलां वेटलिस्ट पाउणगे ते प्रायोरिटी उन्हां नूं मिलेगी जिन्हां दा मेजर आ। हुण जिवें अपना पहलां पोलीटिकल साइंस सीगा है ना हर्ष मेजर, तां करके सानूं प्रेफरेंस मिलदी सीगी साडे डिपार्टमेंट दी, साडे डिपार्टमेंट वाले सानूं पहलां ओह करदे सीगे सिलेक्ट रादर दैन दूजे बच्चों नूं जिन्हां ने सिर्फ अपने क्रेडिट पूरे करने आ। तां इह चीज़ वधिया जे तुहाडे डिपार्टमेंट च तुसीं मेजर हो तां तुहानूं हमेशा प्रेफरेंस मिलेगी तुहाडे कोर्स दे लई, थोड़ा जो भी मेजर है उस रिक्वायरमेंटा हो थोनू आ कोर्सा तुसी जे तुसी आ फील्ड मेजर करना तो थोनू आले कोर्स करने पैने हैं, तो एक लिस्ट होंदी है। सो लिस्ट जो आप कोर्सेज अपने लेने स्टार्ट करते हैं जिम्मे फर्स्ट समैसटर तो एक टर्म होंगी प्री रैक कोर्सेज, और प्री रैक कोर्सेज की होंगे भी वो कोर्सेज तो पहला आपां नूं कुछ उन्होंने बेसिक लैवल समझण लई एक आपां नूं कोर्स करने पैंदे आ, तो जे आपां वो कोर्सेज की रिक्वायरमेंट पूरी करदे जिहड़ी कि नीयर अबाउट 60% होंगी है, जे आप कोर्स चो 60% स्कोर करते हैं 60% अबव तो ही आप कोर्स के नैक्सट लैवल पर जा सकते हैं, नहीं फिर आप कोर्स लैन च बहुत दिक्कत होती है। हाँ जी हर्ष की मैं एक होर गलू ऐड कर सकता, हर्ष ने बहुत वधिया गल चकी, जे तुसी कोर्स च किसी पास होना तो थोड़ा सिर्फ 50% नंबर चाहिए आउट ऑफ 100 है ना, पर जे तुसी
ਉਹ ਕੋਰਸ ਲੈ ਕੇ ਫੋਰ ਐਗਜ਼ਾਮਪਲ ਮੈਂ ਜਰਨਲਿਜ਼ਮ ਦਾ ਇੰਟਰੋ ਕੋਰਸ ਲੈ ਲਿਆ ਹੈ ਨਾ, ਹੁਣ ਮੈਨੂੰ ਜਰਨਲਿਜ਼ਮ ਦਾ ਐਡਵਾਂਸ ਕੋਰਸ ਲੈਣਾ ਜਿਵੇਂ ਕਿ ਪੋਡਕਾਸਟਿੰਗ ਹੈ ਨਾ ਜਾਂ ਕੁਛ ਵੀ ਰਾਈਟਿੰਗ ਫੋਰ ਜਰਨਲਿਜ਼ਮ, ਇਸ ਲਈ ਮੈਨੂੰ ਘੱਟੋ ਘੱਟ 60% ਚਾਹੀਦੇ ਹੁੰਦੇ ਆ, ਕਿਉਂਕਿ ਦੋਨੇ ਜਿਹੜੇ ਮੈਂ ਤੈਨੂੰ ਕੋਰਸ ਦੱਸੇ ਪੋਡਕਾਸਟਿੰਗ ਅਤੇ ਰਾਈਟਿੰਗ ਵਾਲਾ, ਦੋਨਾਂ ਦੇ ਪ੍ਰੀ ਰੈਤ ਹੈਗਾ ਇੰਟਰੋ ਟੂ ਜਰਨਲਿਜ਼ਮ ਜਾਂ ਸਿਟੀਜ਼ਨ ਜਰਨਲਿਜ਼ਮ ਹੈ ਨਾ, ਇਹਨਾਂ 'ਚ ਦੋਨਾਂ 'ਚ ਤੈਨੂੰ 60% ਘੱਟੋ ਘੱਟ ਹੋਣੇ ਹੀ ਚਾਹੀਦੇ ਆ, ਇਹ ਹੁੰਦਾ ਹੁਣ ਪ੍ਰੀ ਰੈਤ ਕੋਰਸਿਸ ਦੀ ਇਹ ਕੰਡੀਸ਼ਨ ਹੁੰਦੀ ਹੈ। ਸੋ ਇਹਦੀ ਬੈਸਟ ਐਗਜ਼ਾਮਪਲ ਜਿਹੜੀ ਇਸ ਵਾਰ ਮੇਰੇ ਨਾਲ ਹੋਈ ਸੀਗੀ, ਮਨਸੁਖ ਨੇ ਪਹਿਲਾਂ ਐਜ਼ ਅ ਅਡੀਸ਼ਨਲ ਆਪਾਂ ਮਿਊਜ਼ਿਕ, ਜਿਵੇਂ ਇਹਨੂੰ ਮਿਊਜ਼ਿਕ ਦੇ ਸਬਜੈਕਟ ਵਧੀਆ ਲੱਗਦਾ, ਸੋ ਇਹਨੇ ਮਿਊਜ਼ਿਕ ਪਹਿਲਾਂ ਲੈਤਾ ਹੋਇਆ ਸੀ, ਉਹਦਾ ਬੇਸਿਕ ਲੈਵਲ ਇਹਨੇ ਪਿਛਲੇ ਸਮੈਸਟਰ ਕਰ ਲਿਆ, ਅਤੇ ਇਸ ਵਾਰ ਸਾਡਾ ਪਲੈਨ ਕੀ ਸੀਗਾ ਵੀ ਅਸੀਂ ਦੋਨੇ ਨੈਕਸਟ ਲੈਵਲ ਉਹਦਾ ਕਰੀਏ ਮਿਊਜ਼ਿਕ ਦਾ। ਪਰ ਉਹਦੇ ਵਿੱਚ ਪ੍ਰੋਬਲਮ ਮੈਨੂੰ ਕੀ ਫੇਸ ਹੋਈ, ਕਿਉਂਕਿ ਮੈਂ ਉਹਦਾ ਪ੍ਰੀ ਰੈਕ ਨਹੀਂ ਕੀਤਾ ਤਾਂ ਮੈਨੂੰ ਅਗਲੇ ਕੋਰਸ ਉਹਦਾ ਜਿਹੜਾ ਹਾਈ ਲੈਵਲ ਕੋਰਸ ਸੀਗਾ ਉਹਦੇ ਵਿੱਚ ਮੈਂ ਉਹਦੇ ਲਈ ਇਨਰੋਲ ਨਹੀਂ ਸੀਗਾ। ਸੋ ਇਹ ਬੈਸਟ ਐਗਜ਼ਾਮਪਲ ਆ ਜਿਹੜੀ ਮੇਰੇ ਨਾਲ ਹੁਣੀ ਹੋ ਕੇ ਹਟ ਗਿਆ ਇਸ ਵਾਲੇ ਸਮੈਸਟਰ ਲਈ। ਸੋ ਉਹਦੇ ਕਾਰਨ ਮੈਂ ਉਹ ਵਾਲਾ ਕੋਰਸ 'ਚ ਇਨਰੋਲ ਨਹੀਂ ਹੋ ਸਕਿਆ ਅਤੇ ਉਹ ਵਾਲਾ ਕੋਰਸ ਮੈਨੂੰ ਨਹੀਂ ਮਿਲਿਆ। ਅਤੇ ਹੁਣ ਕਈ ਡਿਪਾਰਟਮੈਂਟ ਜਾਂ ਕਈ ਫੈਕਲਟੀ 'ਚ ਐਂ ਹੁੰਦਾ ਵੀ ਕੋਈ ਕੋਰਸਾਂ 'ਚ ਬੱਚੇ ਜ਼ਿਆਦਾ ਇਨਰੋਲ ਨਹੀਂ ਹੁੰਦੇ, ਉਹਨਾਂ ਨੂੰ ਬੱਚਿਆਂ ਦੀ ਲੋੜ ਹੁੰਦੀ ਹੈ, ਤਾਂ ਕਦੇ ਕਦੇ ਉਹ ਵੇਵਰ ਫਾਰਮ ਹੁੰਦਾ ਇੱਕ, ਹੈ ਨਾ, ਉਹ ਮੈਂ ਲਿੰਕ ਵੀ ਡਿਸਕ੍ਰਿਪਸ਼ਨ ਦੇ ਦੂੰਗਾ, ਉਹ 'ਚ ਬਹੁਤ ਜ਼ਿਆਦਾ ਕੰਡੀਸ਼ਨਾਂ ਹੁੰਦੀਆਂ, ਜਿਵੇਂ ਤੁਸੀਂ ਸਮੈਸਟਰ ਦੇ ਜਿਵੇਂ 2-3 ਵੀਕਾਂ ਲੰਘ ਗਈਆਂ ਅਤੇ ਹੁਣ ਕੋਰਸ 'ਚ ਜਿਵੇਂ ਹੁਣ 2-3 ਸੀਟਾਂ ਪਈਆਂ ਨੇ, ਹੈ ਨਾ, ਉਹਦੇ ਨਾਲ ਤੁਸੀਂ ਜਿਹੜਾ ਪ੍ਰੋਫੈਸਰ ਆ, ਹੈ ਨਾ, ਉਹਨੂੰ ਤੁਸੀਂ ਮੇਲ ਪਾ ਸਕਦੇ ਹੋ ਵੀ ਮੈਂ ਇਹ 'ਚ ਇਨਰੋਲ ਹੋਣਾ ਚਾਹੁੰਦਾ, ਤਾਂ ਤੁਹਾਨੂੰ ਉਹ ਇੱਕ ਵੇਵਰ ਫਾਰਮ ਸਾਈਨ ਕਰਕੇ ਦਊਗਾ, ਉਹਦੇ ਨਾਲ ਤੁਸੀਂ ਆਪਦੇ ਜਿਹੜਾ ਡਿਪਾਰਟਮੈਂਟ ਰਜਿਸਟ੍ਰੇਸ਼ਨ ਆਫਿਸ 'ਚ ਉਹ ਵੇਵਰ ਫਾਰਮ ਜਾਊ ਅਤੇ ਤੁਹਾਨੂੰ ਉਹ ਐਲੀਜੀਬਲ ਅਤੇ ਅਪਰੂਵ ਕਰਕੇ ਦੇਣਗੇ ਵੀ ਤੁਸੀਂ ਹੁਣ ਆਹ ਕੋਰਸ 'ਚ ਰਜਿਸਟਰ ਕਰ ਸਕਦੇ ਹੋ। ਮੇਰੇ ਕੇਸ 'ਚ ਸੇਮ ਹੋਇਆ ਸੀਗਾ, ਇੱਕ ਸੀਗਾ ਮੇਰਾ ਤਾਂ 4th ਈਅਰ ਕੋਰਸ ਆ, ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਆਹ ਇੱਕ 4th ਈਅਰ ਕੋਰਸ ਆ, ਇਹਦੇ ਲਈ ਸਾਨੂੰ ਘੱਟੋ ਘੱਟ 35 ਸ਼ਾਇਦ 45 ਕ੍ਰੈਡਿਟ ਚਾਹੀਦੇ ਸੀਗੇ, ਅਤੇ ਇਹ 'ਚ ਇੰਗਲਿਸ਼ 1100 ਵੀ ਚਾਹੀਦਾ ਸੀ, ਮੈਂ ਹਜੇ ਤੱਕ ਇੰਗਲਿਸ਼ 1100 ਨਹੀਂ ਕਰੀ ਅਤੇ ਨਾ ਹੀ ਮੇਰੇ ਕੋਲ ਉਹ ਸੀਗਾ, ਸਿਰਫ ਨਾ ਹੀ ਮੇਰੇ ਕੋਲ 45 ਕ੍ਰੈਡਿਟ ਹਜੇ ਤੱਕ ਹੋਏ ਸੀਗੇ ਮੇਰੇ। ਇਸ ਲਈ ਮੈਂ ਆਪਦੇ ਪ੍ਰੋਫੈਸਰ ਨੂੰ ਕਿਹਾ ਵੀ ਮੈਂ ਇੰਟਰਸਟਿਡ ਹਾਂ, ਅਤੇ ਇਹ 'ਚ ਜਿਵੇਂ ਇਨਰੋਲਮੈਂਟਾਂ ਵੀ ਉਦੋਂ 6 ਕੀ ਹੋਈਆਂ ਸੀ ਕੋਰਸ 'ਚ, ਤਾਂ ਫਿਰ ਉਹਨਾਂ ਨੂੰ ਵੀ ਲੋੜ ਹੁੰਦੀ ਹੈ, ਤਾਂ ਫਿਰ ਡਿਪਾਰਟਮੈਂਟ, ਉਹਨੇ ਆਪਦੇ ਡਿਪਾਰਟਮੈਂਟ ਨਾਲ ਗੱਲ ਕਰਕੇ ਮੈਨੂੰ ਇੱਕ ਵੇਵਰ ਫਾਰਮ ਸਾਈਨ ਕਰਵਾਤਾ ਸੀਗਾ, ਅਤੇ ਫਿਰ ਇਹਨਾਂ ਨਾਲ ਮੇਰੀ ਰਜਿਸਟ੍ਰੇਸ਼ਨ ਹੋ ਗਈ ਹੈ ਕੋਰਸ ਦੀ। ਤਾਂ ਕਰਕੇ ਬਹੁਤ ਬਹੁਤ ਜ਼ਿਆਦਾ ਜਿਵੇਂ ਤਰੀਕੇ ਹੁੰਦੇ ਆ, ਹੈ ਨਾ, ਵੀ ਜੇ ਤੁਸੀਂ ਕੋਈ ਰਜਿਸਟ੍ਰੇਸ਼ਨ ਨਹੀਂ ਹੋ ਰਹੀ ਤਾਂ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਕਰ ਸਕਦੇ ਹੋ। ਸੋ ਵੇਵਰ ਫਾਰਮ ਦੀ ਅਸੀਂ ਇੱਕ ਵਾਰੀ ਲਿੰਕ 'ਚ ਡਿਸਕ੍ਰਿਪਸ਼ਨ 'ਚ ਲਿੰਕ ਪਾ ਦਾਂਗੇ, ਉਹਦੇ ਨਾਲ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਹੁੰਦਾ ਕੀ ਹੈ ਅਤੇ ਇਹਦੀਆਂ ਕੰਡੀਸ਼ਨਸ ਕੀ ਹੁੰਦੀਆਂ। ਹੁਣ ਜਿੱਦਾਂ ਕਿ ਆਹ ਕੋਰਸ ਆਪਣੇ ਕੋਲ ਮਿਊਜ਼ਿਕ ਟੈਕਨੋਲੋਜੀ, ਅਤੇ ਇਹਦਾ ਇੰਸਟਰਕਟਰ ਹੈਗਾ ਗੋਰਡਨ ਕੌਬ। ਅਤੇ ਹੁਣ ਆਪਾਂ ਨੂੰ ਜੇ ਪਤਾ ਕਰਨਾ ਵੀ ਇੰਸਟਰਕਟਰ ਵਧੀਆ ਕਿ ਨਹੀਂ, ਕਿਉਂਕਿ ਮੇਨ ਚੀਜ਼ ਕੋਰਸ ਤੁਹਾਡਾ ਚਾਹੇ ਕੋਈ ਵੀ ਹੋਵੇ, ਹੈ ਨਾ, ਹੁਣ ਜਿਵੇਂ ਹਰਸ਼ ਨੇ ਕੋਈ ਐਂਥਰੋਪੋਲੋਜੀ ਦਾ ਕੋਰਸ ਲਿਆ, ਮੈਂ ਵੀ ਐਂਥਰੋਪੋਲੋਜੀ ਦਾ ਕੋਰਸ ਲਿਆ, ਇਹ ਕਹਿੰਦਾ ਯਾਰ ਮੇਰਾ ਤਾਂ ਬਹੁਤ ਹੀ ਬੁਰਾ ਹਾਲ ਹੋ ਗਿਆ ਐਂਥਰੋਪੋਲੋਜੀ 'ਚ, ਵੀ ਮੈਨੂੰ ਤਾਂ ਕੁਝ ਸਮਝ ਹੀ ਨਾ ਆਵੇ ਜਾਂ ਵੀ ਕੁਛ ਪਤਾ ਹੀ ਨਹੀਂ ਕੀ ਕਰਨਾ, ਅਤੇ ਮੇਰੇ ਕੇਸ 'ਚ ਮੇਰਾ ਠੀਕ ਸੀ, ਮੈਂ ਕਿਹਾ ਯਾਰ ਨਹੀਂ ਇੰਨਾ ਵੀ ਨਹੀਂ ਹੈਗਾ, ਹੈ ਨਾ, ਅਸੀਂ ਦੋਨੇ ਐਂ ਡਿਸਪਿਊਟ ਕਰ ਰਹੇ ਸੀ। ਅਤੇ ਫਿਰ ਗੱਲ ਮੇਨ ਇਹ ਹੁੰਦੀ ਹੈ ਪ੍ਰੋਫੈਸਰ 'ਤੇ ਸਾਰਾ ਕੁਝ ਡਿਪੈਂਡ ਕਰਦਾ, ਕਈ ਪ੍ਰੋਫੈਸਰ ਹੋਣਗੇ ਸਮੈਸਟਰ ਤੁਹਾਡਾ ਬਹੁਤ ਵਧੀਆ ਲੰਘੂਗਾ, ਹੈ ਨਾ, ਪਰ ਕਈ ਪ੍ਰੋਫੈਸਰ ਹੋਣਗੇ ਵੀ ਉਹਨਾਂ ਨੇ ਤੁਹਾਨੂੰ ਬਹੁਤ ਤੰਗ ਕਰਨਾ, ਉਹ ਬਹੁਤ ਹੀ ਸਟ੍ਰਿਕਟ ਹੁੰਦੇ ਆ, ਤਾਂ ਕਰਕੇ ਇਹ ਚੀਜ਼ ਨੂੰ ਦੇਖਣ ਲਈ ਵੀ ਕਿਤੇ ਆਪਣਾ ਪ੍ਰੋਫੈਸਰ ਦੀ ਰੇਟਿੰਗ ਕਿਵੇਂ ਆ ਜਾਂ ਵੀ ਕਿਵੇਂ ਉਹ ਬੱਚਿਆਂ ਨਾਲ ਡੀਲ ਕਰਦਾ, ਕਿਵੇਂ ਉਹ ਸਟ੍ਰਿਕਟ ਆ ਜਾਂ ਲੀਨੀਅੰਟ ਆ, ਇਹਦੇ ਲਈ ਇੱਕ ਵੈਬਸਾਈਟ ਆ ਰੇਟ ਮਾਈ ਪ੍ਰੋਫੈਸਰ। ਅਤੇ ਹੁਣ ਆਪਾਂ ਆਹ ਗੋਰਡਨ ਕੌਬ ਦਾ ਆਪਾਂ ਨਾਮ ਇਹਨੂੰ ਚੱਕਦੇ ਹਾਂ, ਇੱਥੇ ਰੇਟ ਮਾਈ ਪ੍ਰੋਫੈਸਰ ਸਾਈਟ ਹੈ, ਮੈਂ ਲਿੰਕ ਡਿਸਕ੍ਰਿਪਸ਼ਨ 'ਚ ਵੀ ਦੇ ਦੂੰਗਾ। ਅਤੇ ਇਹਦੇ ਵਿੱਚ ਆਪਾਂ ਇਹਦਾ ਨਾਮ ਭਰਤਾ, ਆਪਣਾ ਕਾਲਜ ਭਰਤਾ, ਅਤੇ ਸਰਚ ਦੇਖੋ, ਹੁਣ ਕੌਬ ਗੋਰਡਨ ਦੀਆਂ 5 ਵਿੱਚੋਂ 5 ਆ, ਮਤਲਬ ਬਹੁਤ ਵਧੀਆ ਪ੍ਰੋਫੈਸਰ ਆ, ਅਤੇ 13 ਬੱਚਿਆਂ ਨੇ ਇਹਦੇ ਰਿਵਿਊ ਦਿੱਤੇ ਆ। ਹੁਣ ਇਹ 'ਚ ਦਿੱਤਾ ਵੀ ਕ੍ਰੈਡਿਟ ਇਹਦੇ ਕਾਊਂਟ ਹੋਣਗੇ, ਅਟੈਂਡੈਂਸ ਮੈਂਡੇਟਰੀ ਆ ਕਿ ਨਹੀਂ, ਇਹ ਕੋਰਸ ਤੁਸੀਂ ਫਿਰ ਤੋਂ ਲਓਗੇ, ਤੁਹਾਨੂੰ ਬੱਚੇ ਨੂੰ ਕਿਹੜਾ ਗ੍ਰੇਡ ਮਿਲਿਆ, ਕੋਈ ਟੈਕਸਟ ਬੁੱਕ ਤਾਂ ਨਹੀਂ, ਟੈਕਸਟ ਬੁੱਕਾਂ ਵੀ ਇੱਥੇ ਕਈ ਕੋਰਸਾਂ 'ਚ ਹੁੰਦੀਆਂ ਨੇ, ਅਤੇ ਆਪਾਂ ਨੂੰ ਉਹ ਐਡੀਸ਼ਨਲ ਫੀਸ ਦੇਣੀ ਪੈਂਦੀ ਆ, ਅਤੇ ਟੈਕਸਟ ਬੁੱਕਾਂ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ, ਕਈ ਟੈਕਸਟ ਬੁੱਕਾਂ ਹੁੰਦੀਆਂ ਆਪਾਂ ਔਨਲਾਈਨ ਵੀ ਕੱਢ ਸਕਦੇ ਹਾਂ, ਜੇ ਤੁਹਾਨੂੰ ਉਹ ਵੀਡੀਓ ਵੀ ਚਾਹੀਦੀ ਆ ਡੂ ਲੈਟਸ ਨੋ, ਅਤੇ ਅਸੀਂ ਉਹ ਵੀਡੀਓ ਵੀ ਬਣਾ ਦਾਂਗੇ। ਪਰ ਜ਼ਿਆਦਾਤਰ ਪ੍ਰੋਫੈਸਰ ਆਪਦੀ ਟੈਕਸਟ ਬੁੱਕ ਜਿਨ੍ਹਾਂ ਨੇ ਔਨਲਾਈਨ ਦੇਣੀ ਹੁੰਦੀ ਆ ਉਹ ਲਿੰਕ ਪਹਿਲੀ ਸਟੂਡੈਂਟਸ ਨਾਲ ਸ਼ੇਅਰ ਕਰ ਦਿੰਦੇ ਆ, ਮੋਸਟ ਸੋ ਉਹ ਸਟੂਡੈਂਟਸ ਲਈ ਹੋਰ ਵੀ ਈਜ਼ੀ ਹੋ ਜਾਂਦਾ। ਇਹ ਸਾਰਾ ਆਉਂਦਾ ਪ੍ਰੋਫੈਸਰ 'ਤੇ, ਕਿਉਂਕਿ ਪ੍ਰੋਫੈਸਰ ਨੇ ਹੀ ਸਾਰਾ ਤੁਹਾਡਾ ਜਿਹੜਾ ਆਪਣਾ ਕੋਰਸ ਆ ਉਹ ਸਾਰਾ ਪ੍ਰੋਫੈਸਰ ਨੇ ਹੀ ਪਲੈਨ ਕਰਨਾ। ਇਹਦੀ ਬੈਸਟ ਐਗਜ਼ਾਮਪਲ ਇਹ ਆ ਕਿ ਕਈ ਪ੍ਰੋਫੈਸਰ ਮਿਡ ਟਰਮ ਅਤੇ ਫਾਈਨਲ ਐਗਜ਼ਾਮ ਰੱਖਦੇ ਆ, ਅਤੇ ਕਈ ਸਿਰਫ ਅਸਾਈਨਮੈਂਟ ਬੇਸ 'ਤੇ ਤੁਹਾਡੇ ਵਧੀਆ ਨੰਬਰ ਲਾ ਸਕਦੇ ਆ। ਸੋ ਹੁਣ ਇੱਥੇ ਲਿਖਿਆ ਟੈਕਸਟ ਬੁੱਕ ਰਿਕੁਆਇਰਮੈਂਟ ਨੋ, ਅਤੇ ਹੁਣ ਇੱਕ ਕਿਸੇ ਦਾ ਰਿਵਿਊ ਪੜ੍ਹਦੇ ਹਾਂ। ਅਮੇਜ਼ਿੰਗ ਪ੍ਰੋਫੈਸਰ, ਆਈ ਹੈਡ ਸੋ ਮੱਚ ਫਨ ਇਨ ਹਿਸ ਕਲਾਸ, ਇਟ ਇਜ਼ ਐਨ ਇੰਟਰਸਟਿੰਗ ਕਲਾਸ ਟੂ ਸਟਾਰਟ ਵਿਦ, ਮੇਕਸ ਈਵਨ ਬੈਟਰ ਵਿਦ ਹਿਸ ਪੋਜ਼ਿਟਿਵ ਐਂਡ ਐਨਰਜੈਟਿਕ ਪਰਸਨੈਲਿਟੀ। ਮਤਲਬ ਕੁੱਲ ਮਿਲਾ ਕੇ ਪ੍ਰੋਫੈਸਰ ਵਧੀਆ, ਹੈ ਨਾ,
ਹੁਣ ਨੈਗੇਟਿਵ ਰੇਟਿੰਗ ਵੀ ਬਹੁਤ ਹੁੰਦੀਆਂ ਨੇ ਹੈ ਨਾ, ਜਿਵੇਂ ਇਹ ਤਾਂ ਚਲੋ ਪ੍ਰੋਫੈਸਰ ਹੀ ਚੰਗਾ ਤਾਂ ਕਰਕੇ ਇਹਦੀਆਂ ਕੋਈ ਮਾੜੀ ਰੇਟਿੰਗ ਹੈ ਹੀ ਨਹੀਂ। ਹੁਣ ਕਈ ਹੋਣਗੇ ਤੁਸੀਂ ਦੇਖਣਾ ਕੀ ਹੈ ਜਿਹਦੇ 4 ਜਾਂ 5 ਆ ਰੇਟਿੰਗ, ਤੁਸੀਂ ਉਹੀ ਪ੍ਰੋਫੈਸਰ ਚੱਕਣਾ, ਜਿਹਦੀਆਂ ਮੈਂ ਕਹੂੰਗਾ ਵੀ ਜਿਹਦੀ 3 ਆ ਜਾਂ ਉਸ ਤੋਂ ਥੱਲੇ ਆ ਉਹਨੂੰ ਨਾ ਹੀ ਲਿਓ, ਕਿਉਂਕਿ ਫਿਰ ਤੁਸੀਂ ਔਖੇ ਹੋਣਾ। ਸਾਡੇ ਨਾਲ ਹੋਇਆ, ਸਾਨੂੰ ਪਤਾ ਨਹੀਂ ਸੀ, ਬਾਅਦ 'ਚੋਂ ਰੇਟਿੰਗ ਚੈੱਕ ਕਰਦੇ ਹਾਂ ਫਿਰ ਪਤਾ ਚੱਲਦਾ ਸੀਗਾ ਵੀ ਪ੍ਰੋਫੈਸਰ ਇਹ ਤਾਂ ਕੱਬਾ, ਇਹਦੇ ਨਾਲ ਫਿਰ ਤੁਹਾਡਾ ਸਮੈਸਟਰ ਹੀ ਥੋੜ੍ਹਾ ਖਰਾਬ ਨਿਕਲਦਾ, ਤਾਂ ਮੇਨ ਚੀਜ਼ ਆ। ਮੇਰੇ ਨਾਲ ਇਸ ਵਾਰੀ ਕੀ ਹੋਇਆ ਸੀਗਾ, ਜਦੋਂ ਮੇਰਾ ਲਾਸਟ ਸਮੈਸਟਰ ਸੀਗਾ, ਮੈਂ CMNS ਦਾ ਕੋਰਸ ਆ ਜਿਹੜਾ ਬਹੁਤ ਹੀ ਸੌਖਾ ਅਤੇ ਬਹੁਤ ਹੀ ਮਤਲਬ ਈਜ਼ੀ ਟੂ ਗੋ ਕੋਰਸ ਆ ਉਹ ਵੀ, ਉਹਦੇ ਵਿੱਚ ਤੁਹਾਡੇ ਨੰਬਰ ਆ ਹੀ ਸਕਦੇ ਆ, A+ ਜਾਂ A ਗ੍ਰੇਡ ਤੁਹਾਡਾ ਪੱਕਾ ਹੀ ਆ। ਅਤੇ ਮੇਰੇ ਫਰੈਂਡ ਨੇ ਉਹ ਮੈਨੂੰ ਪ੍ਰੋਫੈਸਰ ਚੁਕਾਤਾ ਜਿਹਦੀ ਰੇਟਿੰਗ ਸੀਗੀ 1.7, ਸੋ ਤੁਸੀਂ ਆਪ ਹੀ ਇਮੈਜਿਨ ਕਰ ਸਕਦੇ ਹੋ ਜਿਹਦੀ 5 ਤੋਂ ਸਿੱਧਾ 1.7 ਰੇਟਿੰਗ ਆ ਉਹ ਪ੍ਰੋਫੈਸਰ ਕਿਹੋ ਜਿਹਾ ਹੋਊਗਾ। ਸੋ ਉਹ ਮੇਰਾ ਕੋਰਸ ਮੈਨੂੰ ਇੰਨਾ ਕੁ ਉਹ 'ਚ ਹਾਰਡਵਰਕ ਕਰਨਾ ਪਿਆ, ਇੰਨਾ ਕੁ ਜ਼ਿਆਦਾ ਅਸਾਈਨਮੈਂਟਸ ਕਰਨੀਆਂ ਪਈਆਂ, ਫਿਰ ਜਾ ਕੇ ਉਹ 'ਚ ਮੇਰਾ B ਗ੍ਰੇਡ ਆਇਆ। ਚਲੋ ਹੁਣ ਆਪਾਂ ਆ ਗਏ ਰਜਿਸਟ੍ਰੇਸ਼ਨ 'ਤੇ, ਫਿਰ ਤੋਂ ਹੁਣ ਆਪਾਂ ਰਜਿਸਟ੍ਰੇਸ਼ਨ 'ਤੇ ਕਿਵੇਂ ਕਰਨਾ ਵੀ ਆਪਣਾ ਸਕੈਜੂਲ ਕਿਵੇਂ ਬਣਾਉਣਾ ਤਾਂ ਕਿ ਤੁਸੀਂ ਆਪਣਾ ਵਰਕ ਅਤੇ ਆਪਣੀ ਸਟੱਡੀਜ਼ ਮੈਨੇਜ ਕਰ ਸਕੋ, ਕਿਉਂਕਿ ਤੁਸੀਂ ਅੱਗੇ ਸਮੈਸਟਰ 'ਚ ਤੁਸੀਂ 12 ਵੀਕਾਂ ਕੱਢਣੀਆਂ, ਤੁਸੀਂ ਕੰਮ ਵੀ ਕਰਨਾ, ਆਪਣੀਆਂ ਫੀਸਾਂ ਵੀ ਕੱਢਣੀਆਂ ਨੇ, ਹੈ ਨਾ। ਅਤੇ ਤੁਸੀਂ ਘੱਟੋ ਘੱਟ ਦਿਨ ਤੁਸੀਂ ਕਾਲਜ ਆਓ, ਅਤੇ ਵੱਧ ਤੋਂ ਵੱਧ ਤੁਹਾਡੇ ਕੋਲ ਆਪਦੇ ਲਈ ਵੀ 1 ਦਿਨ ਟਾਈਮ ਹੋਵੇ ਅਤੇ ਕੰਮ 'ਤੇ ਵੀ ਜਾ ਸਕੋ, ਕੁਝ ਇਸ ਟਾਈਪ ਦਾ ਜੇ ਸਕੈਜੂਲ ਬਣਾਉਣਾ। ਸੋ ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੰਡੇ, ਟਿਊਜ਼ਡੇ, ਵੈਨਸਡੇ। ਹੁਣ ਮੇਰਾ ਕੀ ਸਿਸਟਮ ਆ, ਮੇਰੀ ਪਹਿਲੀ ਕਲਾਸ ਸੀਗੀ ਟਿਊਜ਼ਡੇ ਨੂੰ, ਟਿਊਜ਼ਡੇ ਨੂੰ ਸਿਰਫ 1 ਕਲਾਸ ਆ 3 ਘੰਟਿਆਂ ਦੀ, ਸਵੇਰੇ 10 ਤੋਂ ਲੈ ਕੇ ਦੁਪਹਿਰ ਦੇ 1 ਵਜੇ ਤੱਕ, ਅਤੇ ਵੈਨਸਡੇ ਨੂੰ ਹੈਗੀ ਹੈ ਮੇਰੀ ਦੁਪਹਿਰ ਦੇ 1 ਤੋਂ ਲੈ ਕੇ ਰਾਤ ਦੇ 10 ਵਜੇ ਤੱਕ, ਇਹ 2 ਦਿਨ ਨੇ ਮੇਰੇ ਕੋਲ। ਸੋ ਮੈਂ ਆਹ ਕਲਾਸ ਲਈ ਆ ਕਿਉਂਕਿ ਇਸ ਤੋਂ ਬਾਅਦ ਮੇਰੇ ਕੋਲ ਜਿਹੜਾ ਗੈਪ ਆ ਇਹ 'ਚ ਮੈਂ ਕੁਛ ਪ੍ਰੋਡਕਟਿਵ ਕਰ ਸਕਦਾ, ਮੈਂ ਆਪਦੀ ਅਸਾਈਨਮੈਂਟਾਂ ਕਰ ਸਕਦਾ, ਵੀਡੀਓਜ਼ 'ਤੇ ਕੋਈ ਫੋਕਸ ਕਰ ਸਕਦਾ, ਹੈ ਨਾ। ਅਤੇ ਆਹ ਦਿਨ ਆ ਜਿਹੜਾ ਇਹ 'ਚ ਮੇਰੇ ਕੋਲ ਸਵੇਰ ਦਾ ਟਾਈਮ ਆ, ਅਤੇ ਉਸ ਤੋਂ ਬਾਅਦ ਸਾਰੀਆਂ ਕਲਾਸਾਂ, ਹੈ ਨਾ। ਅਸੀਂ ਜਿਵੇਂ ਸਟ੍ਰੇਟ 3 ਕਲਾਸਾਂ ਲਾਵਾਂਗੇ ਤਾਂ ਥੋੜ੍ਹੇ ਔਖਾ ਜ਼ਰੂਰ ਹੁੰਦਾ, ਪਰ ਇਹਦੇ ਨਾਲ ਥੋੜ੍ਹਾ ਟਾਈਮ ਬਚਦਾ। ਹੁਣ ਥਰਸਡੇ, ਫਰਾਈਡੇ, ਸੈਟਰਡੇ, ਸੰਡੇ ਮੇਰਾ ਕੰਮ ਹੁੰਦਾ, ਅਤੇ ਉਹਦੇ ਕਰਕੇ ਹੁਣ ਮੇਰੇ ਕੋਲ ਮੰਡੇ ਆ ਆਪਦੇ ਲਈ, ਮੈਂ ਰੈਸਟ ਕਰ ਸਕਦਾ, ਹੈ ਨਾ। ਫਿਰ ਤੋਂ ਅਗਲੇ ਦਿਨ ਫਿਰ ਤੋਂ ਫਰੈਸ਼ ਮਾਇੰਡ ਨਾਲ ਫਿਰ ਤੋਂ ਯੂਨੀ ਆ ਗਈ। ਸੋ ਇਹ ਚੀਜ਼ ਦਾ ਫਾਇਦਾ ਕੀ ਹੁੰਦਾ ਜੇ ਆਪਾਂ 2 ਦਿਨ ਆਪਦੇ ਵੀਕ ਦੇ ਸਟੱਡੀ ਨੂੰ ਦਿੰਦੇ ਹਾਂ, ਬਿਕੋਜ਼ ਜੇ ਤੁਸੀਂ 1 ਵਾਰ ਯੂਨੀਵਰਸਿਟੀ ਆ ਗਏ ਤਾਂ ਉਹ ਤੁਹਾਡਾ ਸਾਰਾ ਦਿਨ ਹੀ ਯੂਨੀਵਰਸਿਟੀ ਦੇ ਵਿੱਚ ਯੂਟੀਲਾਈਜ਼ ਹੋਊਗਾ, ਤੁਸੀਂ ਉਸ ਤੋਂ ਇਲਾਵਾ ਹੋਰ ਕੁਛ ਨਹੀਂ ਕਰ ਪਾਓਗੇ। ਸੋ ਇਹਦਾ ਬੈਸਟ ਸੋਲਿਊਸ਼ਨ ਕੀ ਆ ਵੀ 2 ਦਿਨ ਆਪਦੇ ਯੂਨੀਵਰਸਿਟੀ ਲਈ ਲਓ। ਜੇ ਤੁਸੀਂ ਫੋਰ ਐਗਜ਼ਾਮਪਲ 4 ਕੋਰਸ ਲੈਤੇ ਆ ਤਾਂ 1 ਕੋਰਸ ਜਿਵੇਂ ਮੰਡੇ ਨੂੰ 2 ਕੋਰਸ ਲੈ ਲਓ, ਅਤੇ ਨੈਕਸਟ ਡੇ ਜਿਵੇਂ ਟਿਊਜ਼ਡੇ ਹੋ ਗਿਆ ਉਸ ਦਿਨ ਵੀ 2 ਕੋਰਸ ਲੈ ਲਓ, ਨਾਲੇ ਤਾਂ ਤੁਹਾਡੇ 4 ਕੋਰਸ ਕਵਰ ਹੋ ਜਾਣਗੇ ਅਤੇ ਨਾਲੇ ਸਿਰਫ ਤੁਹਾਡੇ 4 ਕੋਰਸਾਂ ਦਾ ਕੰਮ ਸਿਰਫ 2 ਦਿਨਾਂ 'ਚ ਹੋ ਜੂਗਾ। ਉਸ ਤੋਂ ਬਾਅਦ ਤੁਹਾਡੇ ਕੋਲ ਰੈਸਟ 5 ਡੇਜ਼ ਹੋਣਗੇ, ਉਹਦੇ ਵਿੱਚ ਤੁਸੀਂ ਆਪਦਾ ਕੰਮ ਵੀ ਕਰ ਸਕਦੇ ਹੋ, 1 ਡੇ ਤੁਸੀਂ ਆਪਦੀ ਰੈਸਟ ਲਈ ਵੀ ਲੈ ਸਕਦੇ ਹੋ। ਇਹਦੇ ਨਾਲ ਇੱਕ ਵੈਲ ਪਲੈਨ ਤੁਹਾਡਾ ਵੀਕ ਬਣ ਜੂਗਾ ਅਤੇ ਤੁਹਾਨੂੰ ਕੰਮ ਅਤੇ ਸਟੱਡੀ ਦੇ ਵਿੱਚ ਬੈਲੈਂਸ ਕਰਨਾ ਸੌਖਾ ਰਹੂਗਾ। ਸੋ ਸਪੋਜ਼ ਕਰੋ ਵੀ ਆਹ ਮੇਰੀ ਕਲਾਸ ਆ ਟਿਊਜ਼ਡੇ ਵਾਲੀ, ਅਤੇ ਇਹਦੀ ਅਸਾਈਨਮੈਂਟ ਪ੍ਰੋਫੈਸਰ ਨੇ ਦੇ ਦਿੱਤੀ ਹੈ ਨਾ ਵੀ ਤੁਸੀਂ ਆਹ ਅਸਾਈਨਮੈਂਟ ਕਰਨੀ ਆ। ਮੋਸਟ ਆਫ ਦਾ ਕੇਸਿਸ 'ਚ ਐਂ ਹੁੰਦਾ ਵੀ ਜਿਹੜੀ ਆਹ ਅਸਾਈਨਮੈਂਟ ਆ ਇਹ ਡਿਊ ਹੋਊਗੀ ਤੁਹਾਡੀ ਨੈਕਸਟ ਵੀਕ, ਮਤਲਬ ਨੈਕਸਟ ਟਿਊਜ਼ਡੇ ਕਲਾਸ ਤੋਂ ਪਹਿਲਾਂ, ਉਸ ਤੋਂ ਪਹਿਲਾਂ ਤੁਸੀਂ ਇਹ ਸਬਮਿਟ ਕਰਨੀ ਆ। ਸੋ ਮੋਸਟ ਆਫ ਦਾ ਕੇਸਿਸ 'ਚ ਬੱਚੇ ਕੀ ਕਰਦੇ ਆ, ਮੰਡੇ ਤੱਕ ਕੁਛ ਨਹੀਂ ਕਰਦੇ, ਹੈ ਨਾ, ਸੋਚਦੇ ਨੇ ਵੀ ਹਾਂ ਮੈਂ ਕਰ ਲੂੰਗਾ। ਬਟ ਮੈਂ ਕੀ ਰੈਕਮੈਂਡ ਕਰੂੰਗਾ, ਹੁਣ ਮੇਰੇ ਕੋਲ ਆਹ ਟਾਈਮ, ਇਹ ਅਸਾਈਨਮੈਂਟ ਨੂੰ ਮੈਂ ਆਹੀ ਟਾਈਮ 'ਚ ਕਰਨ ਦੀ ਕੋਸ਼ਿਸ਼ ਕਰੂੰਗਾ। ਅਤੇ ਹੁਣ ਆਹ ਦਿਨ ਹੋ ਗਏ, ਹੁਣ ਆਹ ਤਾਂ ਸਾਰੀਆਂ ਸਾਰਾ ਜਿਹੜਾ ਵਰਕ ਆ ਨਾ ਇਹ ਇਨ ਕਲਾਸ ਵਰਕ ਆ, ਮਤਲਬ ਜਿੰਨਾ ਵੀ ਤੁਸੀਂ ਇੰਟੈਂਸਿਵ ਕੰਮ ਕਰਨਾ, ਹੈ ਨਾ, ਜਿੰਨੀਆਂ ਵੀ ਤੁਸੀਂ ਐਡੀਟਿੰਗ ਵਗੈਰਾ, ਮੇਰੀ ਐਡੀਟਿੰਗ ਵਾਲੀਆਂ ਚੀਜ਼ਾਂ ਨੇ, ਤਾਂ ਇਹ ਕਲਾਸ 'ਚ ਮੈਂ ਡਨ ਕਰਕੇ ਮੈਂ ਵਿਹਲਾ ਹੋ ਸਕਦਾ, ਹੈ ਨਾ। 1 ਕੋਰਸ ਆ ਥੋੜ੍ਹਾ ਜਿਹਾ, ਇਹ ਵੀ ਮੇਰੇ ਕੋਲ ਅਗਲੇ ਦਿਨ ਤੱਕ ਟਾਈਮ ਹੈਗਾ 4 ਵਜੇ ਤੱਕ। ਤੋ ਮੈਂ ਇਸ ਹਿਸਾਬ ਨਾਲ ਆਪਦਾ ਪਲੈਨਿੰਗ ਸਟ੍ਰੈਟਜਾਈਜ਼ ਕਰੋ ਤਾਂ ਕਿ ਤੁਸੀਂ ਲਾਸਟ ਮੂਮੈਂਟ ਤੱਕ ਨਾ ਰਹੋ, ਕਿਉਂਕਿ ਇੱਕ ਤਾਂ ਬੰਦੇ ਨੂੰ ਪੂਰੇ ਵੀ ਟੈਨਸ਼ਨ ਰਹੂਗੀ, ਹੈ ਨਾ, ਵੀ ਯਾਰ ਅਸਾਈਨਮੈਂਟ ਕਰਨ ਵਾਲੀ ਪਈ ਹੈ ਨਾ ਮੇਰੀ, ਇੰਨਾ ਕੰਮ ਆ। ਇਹ ਨਾਲ ਤੁਸੀਂ ਵੀ ਫਰੀ ਰਹੋਗੇ ਅਤੇ ਤੁਸੀਂ ਹੋਰ ਚੀਜ਼ਾਂ 'ਤੇ ਫੋਕਸ ਕਰ ਸਕਦੇ ਹੋ। ਇਹ ਇੱਕ ਸਿੰਪਲ ਵੇ ਹੁੰਦੇ ਆ ਜਿਹਦੇ ਨਾਲ ਆਪਾਂ ਕੰਮ ਅਤੇ ਜਿਹੜਾ ਆਪਣਾ ਸਟੱਡੀ ਆ ਉਹਦੇ ਸਟ੍ਰੈਸ ਨੂੰ ਘੱਟ ਕਰ ਸਕਦੇ ਹਾਂ ਅਤੇ ਆਪਾਂ ਦੋਨੇ ਚੀਜ਼ਾਂ ਨੂੰ ਕਲੈਸ਼ ਹੋਣ ਤੋਂ ਬਚਾ ਸਕਦੇ ਹਾਂ। ਹੁਣ ਗੱਲ ਕਰਦੇ ਹਾਂ ਜਨਰਲ ਸਟੱਡੀ ਵਾਲੇ ਵੀਰਾਂ ਅਤੇ ਭੈਣਾਂ ਲਈ, ਅਤੇ ਮੇਨ ਚੀਜ਼ ਕੀ ਕਰਨੀ ਹੈ ਜਨਰਲ ਸਟੱਡੀਜ਼ ਦਾ। ਤੁਹਾਨੂੰ ਜੇ ਮੈਂ ਸਿੰਪਲ ਜਿਹਾ ਲੌਜਿਕ ਦੱਸਾਂ ਤਾਂ ਤੁਸੀਂ ਕੋਈ ਮਰਜ਼ੀ ਕੋਰਸ ਲਓ, ਕੋਈ ਰਿਕੁਆਇਰਮੈਂਟ ਨਹੀਂ, ਇੰਗਲਿਸ਼ ਤੱਕ ਦੀ ਰਿਕੁਆਇਰਮੈਂਟ ਨਹੀਂ ਹੈਗੀ ਇਹਦੇ 'ਚ, ਹੈ ਨਾ। ਤੁਸੀਂ ਸਿਰਫ 20 ਕੋਰਸਿਸ ਕਰਨੇ ਆ ਅਤੇ 20 ਕੋਰਸਿਸ ਦੇ 60 ਕ੍ਰੈਡਿਟ ਪੂਰੇ ਹੋਣੇ ਚਾਹੀਦੇ ਆ, ਅਤੇ 60 ਕ੍ਰੈਡਿਟ ਐਂ ਹੁੰਦੇ ਆ, 1 ਕੋਰਸ ਔਨ ਐਨ ਐਵਰੇਜ 3 ਕ੍ਰੈਡਿਟ ਦਾ ਹੁੰਦਾ। ਕਈ ਕੋਰਸ ਹੁੰਦੇ ਜਿਹੜੇ 2 ਦੇ ਹੋਣ ਜਾਂ 4 ਦੇ ਵੀ ਹੋਣ, ਪਰ ਔਨ ਐਨ ਐਵਰੇਜ ਮੋਸਟ ਆਫ ਦਾ ਕੋਰਸਿਸ 3 ਕ੍ਰੈਡਿਟ ਦੇ ਹੁੰਦੇ ਆ, ਹੈ ਨਾ। ਸੋ ਇਹ ਤੁਹਾਡੇ ਲਈ ਬੈਟਰ ਰਹੂਗਾ ਜੇ ਤੁਸੀਂ 3 ਔਰ ਅਬਵ ਕ੍ਰੈਡਿਟ ਵਾਲੇ ਕੋਰਸ ਚੱਕੋ। ਹਾਂ, ਸੋ ਆਪਾਂ ਹੁਣ 20 ਕੋਰਸਿਸ ਨੇ ਅਤੇ ਹਰ ਕੋਰਸ 1-3 ਕ੍ਰੈਡਿਟ ਔਨ ਐਨ ਐਵਰੇਜ, ਤਾਂ ਕਰਕੇ
थ्री टाइम्स 20 60 हो गए तो 60 क्रेडिट आपको चाहिए होंगे है ग्रेजुएट होने लिए डिप्लोमा इन जनरल स्टडीज के राइट। सो मेन चीज़ जो मैं आया पहले सेमेस्टर जी मैं देख लिया सीगा कि यार कोर्सेज अगे जे मेरे सीनियर से उन्होंने गलबात करके है ना मैं उन्होंने पूछा है ना कि सिस्टम है कि तुम जनरल स्टडीज़ से क्यों आए। मेन गल यह आ ਵੀ ਆਪਦੇ ਜਿਹੜੇ ਪੀਅਰ ਨੇ ਸਟੂਡੈਂਟ ਨਾਲ ਜਿਹੜੇ ਪਹਿਲਾਂ ਦੇ ਆਏ ਹੋਏ ਨੇ ਉਹਨਾਂ ਤੋਂ ਪੁੱਛੋ ਵੀ ਵੀਰੇ ਤੁਸੀਂ ਕਿਹੜਾ ਕੋਰਸ ਲਿਆ ਸੀਗਾ ਅਤੇ ਤੁਹਾਡੇ ਵੀ ਕਿਹੜੇ ਕੋਰਸ ਸੌਖੇ ਨੇ ਟੀਚਰਾਂ ਦੇ ਨਾਮ ਪੁੱਛੋ ਵੀ ਆਹ ਟੀਚਰ ਦਾ ਮੈਂ ਕੋਰਸ ਲੈ ਸਕਦਾ ਜੇ ਉਹ ਤੁਹਾਨੂੰ ਦੱਸਣਗੇ ਵੀ ਵੀਰੇ ਤੁਸੀਂ ਕਿਹੜੇ ਕੋਰਸ ਲਏ ਸੀ ਉਹ ਦੱਸੂਗਾ ਵੀ ਮੈਂ ਆਹ ਟੀਚਰ ਲਿਆ ਸੀਗਾ ਆਹ ਕੋਰਸ ਸੀਗਾ ਅਤੇ ਫਿਰ ਉਹ ਕੋਰਸ ਲਓ ਕਿਉਂਕਿ ਉਹਨਾਂ ਦੇ ਐਕਸਪੀਰੀਅੰਸ ਹੀ ਤੁਹਾਡੇ ਨਾਲ ਕੰਮ ਆਉਣ। ਸੋ ਮੇਨ ਤੁਸੀਂ ਇਹਦੇ ਨਾਲ ਇਹ ਵੀ ਫੋਕਸ ਕਰਨਾ ਵੀ ਜਿਹੜੇ ਹੁਣ ਤੁਹਾਨੂੰ ਕੋਰਸਿਸ ਵੱਧ ਤੋਂ ਵੱਧ ਇਹ ਟਰਾਈ ਕਰਨਾ ਵੀ ਹੁਣ ਜਿਵੇਂ ਫੋਰ ਐਗਜ਼ਾਮਪਲ ਮੇਰਾ ਹੈਗਾ ਵੀ ਮੈਂ ਜਰਨਲਿਜ਼ਮ 'ਚ ਆਪਦੀ ਬੈਚਲਰ ਡਿਗਰੀ ਕਰਦੀ ਹਾਂ ਹੈ ਨਾ। ਸੋ ਮੈਂ ਮੋਸਟ ਆਫ ਦ ਜਿਹੜੇ ਕੋਰਸਿਸ ਹੈ ਕੋਸ਼ਿਸ਼ ਕਰੂੰਗਾ ਵੀ ਮੈਨੂੰ ਜਰਨਲਿਜ਼ਮ ਦੇ ਅੱਜ ਹੀ ਮਿਲ ਜਾਣ ਕਿਉਂਕਿ ਕੱਲ੍ਹ ਨੂੰ ਜਦੋਂ ਮੈਂ ਪੀ ਆਰ ਹੋ ਗਿਆ ਹੈ ਨਾ ਤਾਂ ਉਸ ਤੋਂ ਬਾਅਦ ਜੇ ਮੈਂ ਆਪਦੀ ਪੜ੍ਹਾਈ ਕੰਟੀਨਿਊ ਕਰਨੀ ਹੈ ਮੇਰੇ ਕੋਲ ਪ੍ਰੀ ਰੈਕ ਹੋਣ ਪਹਿਲਾਂ ਹੀ ਹੈ ਨਾ। ਇਸ ਟਾਈਮ 'ਤੇ ਮੇਰੇ ਕੋਲ 5 ਕੋਰਸਿਸ ਪਹਿਲਾਂ ਹੀ ਹੈਗੇ ਹੈ ਨਾ ਜਰਨਲਿਜ਼ਮ ਦੇ ਉਹਦੇ ਲਈ ਹੈ ਨਾ ਵੀ ਅੱਗੇ ਜਦੋਂ ਮੈਂ ਆਪਦੀ ਪੜ੍ਹਾਈ ਸਟਾਰਟ ਕਰਨੀ ਹੈ ਕਿਉਂਕਿ ਤੁਸੀਂ ਅੱਜ ਪੈਸੇ ਵੀ ਲਾ ਰਹੇ ਹੋ ਹੈ ਨਾ 2200 2000 2200 ਇੱਕ ਕੋਰਸ 'ਤੇ ਤੁਸੀਂ ਲਾ ਰਹੇ ਹੋ ਤਾਂ ਕੁਝ ਤਾਂ ਫਾਇਦਾ ਹੋਵੇ ਉਹਨਾਂ ਦਾ। ਇਹ ਹਾਂ ਇਹ ਗੱਲ ਹੈਗੀ ਵੀ ਤੁਸੀਂ ਹਰ ਕੋਰਸ ਆਪਦੀ ਮਰਜ਼ੀ ਦਾ ਨਹੀਂ ਲੈ ਸਕਦੇ ਪਰ ਜਿਹੜੇ ਚੀਜ਼ ਤੁਹਾਨੂੰ ਇੰਟਰਸਟ ਹੈ ਤੁਸੀਂ ਉਹੀ ਚੀਜ਼ 'ਚ ਜਾਓ। ਜੇ ਹੁਣ ਬਿਜ਼ਨਸ ਵਾਲੇ ਨੇ ਹੁਣ ਕਈ ਬਿਜ਼ਨਸ ਵਾਲੇ ਜਵਾਕ ਨੇ ਜਿਹੜੇ ਲੈ ਕੇ ਤਾਂ ਬਿਜ਼ਨਸ ਆਉਂਦੇ ਆ ਵੀ ਹਾਂ ਮੈਂ ਬਿਜ਼ਨਸ ਕਰਨਾ ਹੈ ਨਾ ਉਹ ਮੋਟੀਵੇਟਡ ਵੀ ਹੁੰਦੇ ਬਿਜ਼ਨਸ ਕਰਨ ਲਈ ਪਰ ਉਹ ਕਹਿੰਦੇ ਵੀ ਯਾਰ ਵੀ ਫੀਸਾਂ ਨਹੀਂ ਨਿਕਲ ਰਹੀਆਂ ਮੈਨੂੰ ਕੰਮ ਕਰਨਾ ਹੀ ਪੈਣਾ ਇਸ ਲਈ ਵੀ ਉਹ ਜਰਨਲ ਸਟੱਡੀਜ਼ 'ਚ ਆ ਜਾਂਦੇ ਆ। ਬੱਚੇ ਨੂੰ ਇਹ ਹੁੰਦਾ ਵੀ ਆਪਦੀਆਂ ਫੀਸਾਂ ਮੈਂ ਆਪ ਹੀ ਕੱਢ ਲਾਂ ਤਾਂ ਮੇਨ ਚੀਜ਼ ਇਹੀ ਆ ਰਾਦਰ ਦੈਨ ਫੋਕਸਿੰਗ ਔਨ ਸਟੱਡੀਜ਼ ਐਂਡ ਆਸਕਿੰਗ ਫੋਰ ਫੰਡਸ ਬੈਕ ਫਰੋਮ ਯੋਰ ਕੰਟਰੀ ਯੂ ਕੁਡ ਲਾਈਕ ਡੂ ਮੈਨੇਜ ਯੋਰ ਐਕਸਪੈਂਸਿਸ ਔਨ ਯੋਰ ਓਨ। ਇਸ ਲਈ ਬੱਚੇ ਮੇਨ ਤਾਂ ਹੀ ਜਰਨਲ ਸਟੱਡੀਜ਼ 'ਚ ਆਉਂਦੇ ਆ ਤਾਂ ਕਰਕੇ ਮੈਂ ਇਹੀ ਕਹੂੰਗਾ ਵੀ ਜਿਹੜੇ ਕੋਰਸਿਸ 'ਚ ਤੁਸੀਂ ਹੁਣ ਜਿਵੇਂ ਬਿਜ਼ਨਸ ਵਾਲੇ ਜਵਾਕ ਨੇ ਮੋਸਟ ਆਫ ਦ ਕੋਰਸਿਸ ਤਾਂ ਉਹਦੇ ਬਿਜ਼ਨਸ ਦੇ ਹੀ ਲਓ ਐਂਡ 'ਤੇ ਦੇਖੋ ਵੀ ਹਾਂ ਵੀ ਹੁਣ ਕੋਈ ਗਰਾਰੀ ਫਸ ਗਈ ਤਾਂ ਹੀ ਹੁਣ ਦੂਜੇ ਵਾਲੇ ਕੋਰਸ ਲਓ ਕਿਉਂਕਿ ਫਿਊਚਰ 'ਚ ਤੁਸੀਂ ਜਿਹੜਾ ਤੁਹਾਡਾ ਮੇਨ ਮੋਟਿਵ ਹੈ ਤੁਸੀਂ ਉਹਦੇ ਵਿੱਚ ਹੀ ਆਪਦੀ ਫੀਲਡ 'ਚ ਹੀ ਜੋਬ ਕਰਨੀ ਆ। ਇਸ ਲਈ ਉਹੀ ਕੋਰਸਿਸ ਚੱਕੋ ਜਿਹ 'ਚ ਤੁਹਾਨੂੰ ਇੰਟਰਸਟ ਆ ਅਤੇ ਜਿਹ 'ਚ ਤੁਸੀਂ ਗਾਂਹ ਜਾ ਕੇ ਗ੍ਰੈਜੂਏਟ ਹੋਣਾ। ਜਰਨਲ ਸਟੱਡੀਜ਼ ਵਿੱਚ ਆਪਾਂ ਨੂੰ ਕੋਰਸ ਮਿਲ ਹੀ ਜਾਂਦੇ ਆ ਬਿਕੋਜ਼ ਇਹਦੇ ਵਿੱਚ ਲਾਰਜ ਵਰਾਇਟੀ ਆਫ ਕੋਰਸਿਸ ਹੁੰਦੇ ਆ। ਅਤੇ ਸੈਕਿੰਡ ਥਿੰਗ ਇਹਦੇ ਵਿੱਚ ਕੀ ਆ ਜਿਵੇਂ ਹੁਣ ਮਨਸੁਖ ਦਾ ਪੈਸ਼ਨ ਆ ਵੀ ਇਹ ਮਿਊਜ਼ਿਕ ਵੀ ਸਿੱਖੇ ਸੋ ਇਹ ਜਰਨਲ ਦੇ ਵਿੱਚ ਜਾ ਕੇ ਮਿਊਜ਼ਿਕ ਵਰਗੇ ਕੋਰਸ ਵੀ ਲੈ ਸਕਦਾ ਜਿਹਨਾਂ ਇਹ ਆਪਣੀਆਂ ਉਸ ਫੀਲਡ ਦੇ ਵਿੱਚ ਅਤੇ ਆਪਣੇ ਇੰਟਰਸਟ ਨੂੰ ਇਹ ਡਿਵੈਲਪ ਵੀ ਕਰ ਸਕਦਾ ਅਤੇ ਆਪਣੀਆਂ ਸਕਿੱਲਸ ਵੀ ਡਿਵੈਲਪ ਕਰ ਸਕਦਾ ਉਹ ਵਾਲੀ ਫੀਲਡ ਦੇ ਵਿੱਚ। ਹੁਣ ਕਈ ਜਵਾਕ ਨੇ ਫੋਰ ਐਗਜ਼ਾਮਪਲ ਉਹਨਾਂ ਨੇ ਫਰੈਂਚ ਚੱਕ ਲਈ ਹੈ ਨਾ ਜੈਪਨੀਜ਼ ਚੱਕ ਲਈ ਸਪੈਨਿਸ਼ ਚੱਕ ਲਈ ਹੋ ਸਕਦਾ ਤੁਹਾਡਾ ਇੰਟਰਸਟ ਹੋਵੇ ਪਰ ਸਾਰਿਆਂ ਦਾ ਇੰਟਰਸਟ ਨਹੀਂ ਹੋਣਾ ਤਾਂ ਕਰਕੇ ਆਪਾਂ ਪੜ੍ਹ ਤਾਂ ਰਹੇ ਹਾਂ ਆਪਾਂ 2200 ਪਲੱਸ ਆਪਾਂ ਇੱਕ ਕੋਰਸ 'ਤੇ ਲਾ ਰਹੇ ਹਾਂ ਪਰ ਜੇ ਆਪਣੇ ਫਿਊਚਰ 'ਚੋਂ ਕੰਮ ਨਾ ਆਇਆ ਤਾਂ ਫਿਰ ਉਹ ਵਰਥ ਨਹੀਂ ਹੈਗਾ। ਇਸ ਲਈ ਤੁਹਾਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਕੋਰਸ ਦੇਖੋ ਹਾਂ ਆਪਦੇ ਕ੍ਰੈਡਿਟ ਪੂਰੇ ਕਰੋ ਪਰ ਐਟ ਦ ਐਂਡ ਆਫ ਦ ਡੇ ਕੋਰਸਿਸ ਉਹ ਚੱਕੋ ਜਿਹਦੇ ਨਾਲ ਤੁਹਾਨੂੰ ਫਿਊਚਰ 'ਚ ਵੀ ਬੈਨੀਫਿਟ ਹੋਵੇ ਪੈਸਾ ਆਪਾਂ ਲਾ ਰਹੇ ਹਾਂ ਪੈਸਾ ਕੋਈ ਸਹੀ ਥਾਂ 'ਤੇ ਜਾਵੇ। ਸੋ ਕੈਨੇਡਾ ਵਿੱਚ ਇਹ ਸਭ ਤੋਂ ਵੱਡੀ ਚੀਜ਼ ਆ ਵੀ ਤੁਸੀਂ ਆਪਦੀ ਐਜੂਕੇਸ਼ਨ ਨਾਲੋਂ ਆਪਦੀ ਸਕਿੱਲਸ ਜ਼ਿਆਦਾ ਡਿਵੈਲਪ ਕਰੋ ਬਿਕੋਜ਼ ਸਕਿੱਲਸ ਤੁਹਾਨੂੰ ਹਮੇਸ਼ਾ ਪੇ ਆਫ ਕਰਦੀਆਂ ਨੇ। ਜੇ ਤੁਸੀਂ ਵੈਲ ਸਕਿੱਲਡ ਹੋ ਤਾਂ ਤੁਹਾਨੂੰ ਸਕਸੈਸ ਪਿੱਛੇ ਭੱਜਣ ਦੀ ਨਹੀਂ ਲੋੜ ਪੈਣੀ ਅਤੇ ਤੁਹਾਨੂੰ ਆਟੋਮੈਟਿਕਲੀ ਕੋਈ ਵਧੀਆ ਫੀਲਡ ਦੇ ਵਿੱਚ ਕੰਮ ਮਿਲੂਗਾ ਜੇ ਤੁਸੀਂ ਆਪਦੀ ਫੀਲਡ ਦੇ ਵਿੱਚ ਪ੍ਰੋਫੈਸ਼ਨਲ ਹੋ। ਇਸੇ ਨਾਲ ਹੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਹੋ ਸਕਦਾ ਸੀ ਵੀਡੀਓ 'ਚ ਕੁਛ ਮਿਸ ਕਰ ਗਏ ਹੋਵਾਂਗੇ ਤਾਂ ਜੇ ਕਿਸੇ ਨੂੰ ਲੱਗਦਾ ਵੀ ਅਸੀਂ ਆਹ ਟੌਪਿਕ ਭੁੱਲ ਗਏ ਦੈਨ ਫੀਲ ਫਰੀ ਟੂ ਕਮੈਂਟ ਇਟ ਡਾਊਨ ਬਿਲੋ। ਹੋਪ ਸੋ ਇਹ ਵੀਡੀਓ ਤੁਹਾਡੇ ਲਈ ਇਨਫੋਰਮੇਟਿਵ ਰਹੀ ਹੋਊਗੀ ਅਤੇ ਜਿਹੜੇ ਵੀ ਪ੍ਰੋਬਲਮਸ ਤੁਹਾਨੂੰ ਕੋਰਸ ਰਜਿਸਟਰ ਦੇ ਰਿਲੇਟਡ ਪਹਿਲਾਂ ਆਉਂਦੀਆਂ ਸੀ ਜਾਂ ਜਿਹੜੇ ਵੀ ਨਵੇਂ ਸਟੂਡੈਂਟਸ ਆ ਉਹਨਾਂ ਨੇ ਕੋਰਸ ਰਜਿਸਟਰ ਕਰਨੇ ਆ ਸੋ ਇਹ ਵੀਡੀਓ ਉਹਨਾਂ ਲਈ ਹੈਲਪਫੁਲ ਰਹੂਗੀ ਅਤੇ ਉਹਨਾਂ ਨੂੰ ਜਿਹੜੀਆਂ ਦਿੱਕਤਾਂ ਪਹਿਲਾਂ ਆਉਂਦੀਆਂ ਸੀਗੀਆਂ ਰਜਿਸਟ੍ਰੇਸ਼ਨ ਕਰਦੇ ਹੋਏ ਉਹ ਫਿਊਚਰ 'ਚ ਨਹੀਂ ਆਉਣਗੀਆਂ। ਇਸ ਨਾਲ ਹੀ ਵੀਡੀਓ ਦਾ ਐਂਡ ਕਰਦੇ ਹਾਂ ਅਤੇ ਸਾਨੂੰ ਕਮੈਂਟਾਂ 'ਚ ਦੱਸਦੇ ਰਹੋ ਤੁਹਾਨੂੰ ਕੀ ਚੀਜ਼ ਦੀ ਲੋੜ ਆ ਜਾਂ ਕਿਹੜੀ ਇਨਫੋਰਮੇਸ਼ਨ ਬਾਰੇ ਤੁਸੀਂ ਹੋਰ ਨੌਲੇਜ ਲੈਣਾ ਚਾਹੁੰਦੇ ਹੋ। ਟਿਲ ਦ ਟਾਈਮ ਟੇਕ ਕੇਅਰ ਐਂਡ ਬਾਏ। ਥੈਂਕ ਯੂ। ਹੈਲੋ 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 ਚੱਲਦਾ।